ਸਤਿ ਸ਼੍ਰੀ ਅਕਾਲ ਜੀ, ਕੱਪੜੇ ਲੀੜੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ ਮੈਚਿੰਗ ਸੂਟ। ਇਹ ਮੈਚਿੰਗ ਡਿਜ਼ਾਈਨਰ ਸੂਟ ਨੇ। ਇਹ ਫਸਟ ਸੂਟ ਹੈ ਜੀ। ਇਹ ਆਫ ਵਾਈਟ ਕਲਰ ਦਾ ਸੂਟ ਹੈ। ਇਸ ਦੇ ਨਾਲ ਪ੍ਰਿੰਟਡ ਸ਼ਰਟ ਹੈ ਔਰ ਚਿਕਨ ਦੀ ਬੋਟਮ ਹੈ ਜੀ। ਚਿਕਨ ਦੀ ਪਲੇਨ ਸਲਵਾਰ ਹੈ ਅਤੇ ਇਹ ਸਟਰੇਟ ਸਲਵਾਰ ਹੈ। ਇਸ ਦੇ ਨਾਲ ਦਾ ਹੀ ਚਿਕਨ ਲਗਾ ਕੇ ਅਤੇ ਸਲੀਵਸ ਡਿਜ਼ਾਈਨ ਕੀਤੀਆਂ ਨੇ। ਇਸ ਦੇ ਵਿੱਚ ਲੈਸ ਲਗਾਈ ਹੈ ਜੀ ਔਰ ਐਵੇਂ ਇਸ 'ਤੇ ਨੈਕ 'ਤੇ ਡਿਜ਼ਾਈਨ ਚਿਕਨ ਲਗਾ ਕੇ ਪਲੱਸ ਲੈਸ ਲਗਾਈ ਹੈ। ਦੋ ਤਰ੍ਹਾਂ ਦੀ ਲੈਸ ਲਗਾਈ ਹੈ, ਐਵੇਂ ਇਸ 'ਤੇ ਸਲੀਵਸ 'ਤੇ ਲਗਾਈ ਹੈ। ਅਤੇ ਇਹ ਕਲੀਆਂ ਵਾਲਾ ਸ਼ਰਟ ਹੈ ਜੀ। ਇਸ 'ਤੇ ਘੇਰੇ 'ਤੇ ਵੀ ਲੈਸ ਦਿੱਤੀ ਹੋਈ ਹੈ। ਇਸ ਦੇ ਨਾਲ ਪਲੇਨ ਆਫ ਵਾਈਟ ਦੁਪੱਟਾ ਹੈ। ਪਲੇਨ ਦੁਪੱਟਾ ਰੱਖਿਆ, ਬਾਕੀ ਆਪਣੀ ਚੋਇਸ ਅਨੁਸਾਰ ਹੈ ਜੀ। ਜਿਵੇਂ ਸ਼ਰਟ ਦੇ ਵਿੱਚ ਕਲਰ ਹੈ, ਇਸ ਕਲਰ ਦੇ ਨਾਲ ਦੀ ਇਸ ਦੇ ਲੈਸ ਲੱਗ ਸਕਦੀ ਹੈ। ਹਾਂਜੀ, ਇਹ ਸੈਕਿੰਡ ਸੂਟ ਹੈ ਜੀ। ਗ੍ਰੇ ਕਲਰ ਦਾ ਸੂਟ ਹੈ। ਇਹ ਸ਼ਰਟ ਹੈ। ਇਸ 'ਤੇ ਨੈਕ 'ਤੇ ਲੈਸ ਲਗਾ ਕੇ ਅਤੇ ਪੋਟਲੀ ਬਟਨ ਨਾਲ ਡਿਜ਼ਾਈਨ ਕੀਤਾ ਹੋਇਆ। ਅਤੇ ਇਸ ਦੀ ਸਲੀਵਸ 'ਤੇ ਲੈਸ ਨੇ ਪਲੱਸ ਪਿੰਟੈਕਸ ਦਿੱਤੇ ਹੋਏ ਹੈ। ਨਾਲ ਸਟਰੇਟ ਸਲਵਾਰ ਹੈ, ਸਲਵਾਰ 'ਤੇ ਵੀ ਲੈਸ ਲਗਾ ਕੇ ਡਿਜ਼ਾਈਨ ਕੀਤਾ ਹੈ। ਇਸ ਦੇ ਵਿੱਚ ਗ੍ਰੇ ਅਤੇ ਕੋਕ ਕਲਰ ਦੀ ਲਾਈਨਿੰਗ ਵਾਲੀ ਸਲਵਾਰ ਹੈ। ਇਸ ਦੇ ਨਾਲ ਸੁਪਰ ਨੈੱਟ ਦਾ ਦੁਪੱਟਾ ਹੈ ਜੀ ਅਤੇ ਟਾਈ ਐਂਡ ਡਾਈ ਦਾ ਹੈ ਔਰ ਇਹ ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ ਹੈ। ਇਹ ਡੇਲੀ ਵੇਅਰ ਕਰਨ ਵਾਸਤੇ ਬਹੁਤ ਪਿਆਰੇ ਸੂਟ ਡਿਜ਼ਾਈਨ ਹੁੰਦੇ ਆ ਅਤੇ ਇਹ ਮੈਚਿੰਗ ਸੂਟ ਥੋੜ੍ਹਾ ਜਿਹਾ ਡਿਜ਼ਾਈਨ ਕਰਕੇ ਲੈਸਿਸ ਵਗੈਰਾ ਦਾ ਬਹੁਤ ਪਿਆਰੇ ਸੂਟ ਤਿਆਰ ਹੋ ਜਾਂਦੇ ਆ। ਹਾਂਜੀ, ਇਹ ਨੈਕਸਟ ਸੂਟ ਹੈ ਜੀ। ਇਹ ਮੋਰਪੰਖੀ ਕਲਰ ਦਾ ਸੂਟ ਹੈ ਅਤੇ ਇਸ ਦੇ ਵਿੱਚ ਚਿਕਨ ਬਣੀ ਹੈ, ਚਿਕਨ ਦਾ ਸੂਟ ਹੈ। ਇਹ ਗੋਲਡਨ ਅਤੇ ਸਕਿਨ ਕਲਰ ਦਾ ਪਲਾਜੋ ਹੈ ਜੀ ਇਸ ਦੇ ਨਾਲ। ਇਸ ਪਲਾਜੋ ਦੇ ਨਾਲ ਦੀ ਕਲੀਆਂ 'ਚ ਪਾਈਪਿੰਗ ਦਿੱਤੀ ਹੋਈ ਹੈ। ਇਸ ਦੇ ਨਾਲ ਪੈਂਟ ਪਲਾਜੋ ਹੈ, ਕਲੀਆਂ ਦੇ ਨਾਲ ਪਾਈਪਿੰਗ ਹੈ ਅਤੇ ਸਲੀਵਸ 'ਤੇ ਪਾਈਪਿੰਗ ਦਿੱਤੀ ਹੋਈ ਹੈ ਇਸ ਦੇ ਨਾਲ। ਇਸ ਦੇ ਨਾਲ ਸਕਿਨ ਕਲਰ ਦਾ ਦੁਪੱਟਾ ਹੈ, ਦੁਪੱਟੇ 'ਤੇ ਗੋਲਡਨ ਲੈਸ ਦਿੱਤੀ ਹੋਈ ਹੈ ਅਤੇ ਇਹ ਵੀ ਬਹੁਤ ਪਿਆਰਾ ਸੂਟ ਤਿਆਰ ਹੋਇਆ ਹੈ। ਇਸ ਤਰ੍ਹਾਂ ਡੇਲੀ ਵੇਅਰ ਵਾਲੇ ਸੂਟ ਥੋੜ੍ਹਾ ਜਿਹਾ ਡਿਜ਼ਾਈਨ ਕਰਕੇ ਬਹੁਤ ਪਿਆਰੇ ਤਿਆਰ ਹੋ ਜਾਂਦੇ ਨੇ ਅਤੇ ਇਹਨਾਂ ਵਿੱਚੋਂ ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਲੈਣਾ ਹੋਵੇ ਤਾਂ ਸੇਮ ਪ੍ਰਿੰਟ 'ਤੇ ਨਹੀਂ ਮਿਲ ਸਕਦਾ, ਮਿਲਦੇ ਜੁਲਦੇ ਪ੍ਰਿੰਟ, ਕਿਉਂਕਿ ਸੇਮ ਅਤੇ ਨਾਲੋਂ ਨਾਲ ਸੇਲ ਹੋ ਜਾਂਦੇ ਆ। ਮਿਲਦੇ ਜੁਲਦੇ ਪ੍ਰਿੰਟ ਮਿਲ ਸਕਦੇ ਆ ਔਰ ਇਸ ਤਰੀਕੇ ਡਿਜ਼ਾਈਨ ਕਰਕੇ ਅਸੀਂ ਤੁਹਾਡੇ ਤੱਕ ਦੇ ਸਕਦੇ ਹਾਂ ਅਤੇ ਤੁਸੀਂ ਸਾਡੇ ਵਟਸਐਪ ਨੰਬਰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੇ ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਥੈਂਕ ਯੂ।